ਗੱਡੀ ਜਾਂਦੀ ਹੈ ਛਲਾਂਗਾ ਮਾਰਦੀ ਕੈਨੇਡਾ ਵੱਲ ਨੂੰ। ਜਿਹੜੇ ਪਿਛਲੇ ਐਪੀਸੋਡਸ ਦੇਸ਼ ਪ੍ਰਦੇਸ਼ ਦੇ ਤੁਸੀਂ ਦੇਖਦੇ ਆ ਰਹੇ ਹੋ, ਇਹ ਗੱਡੀ ਦਾ ਸਫ਼ਰ ਲੀਡਰਸ ਗਰੁੱਪ ਕੈਲਗਰੀ ਦੇ ਨਾਲ ਸ਼ੁਰੂ ਹੋ ਚੁੱਕਾ ਹੈ। ਪਿਛਲੇ ਸਫ਼ਰ ਦੌਰਾਨ ਪਿਛਲੇ ਐਪੀਸੋਡਸ ਦੇ ਵਿੱਚ ਅਸੀਂ ਗੱਲ ਕੀਤੀ ਕਿਵੇਂ ਕੈਨੇਡਾ ਦੇ ਵਿੱਚ ਜੌਬਸ ਲੈ ਕੇ ਤੁਸੀਂ ਪਰਿਵਾਰ ਸਮੇਤ ਸੈਟਲ ਹੋ ਸਕਦੇ ਹੋ, ਕਿਹੜੀਆਂ ਜੌਬਸ ਇਨ ਡਿਮਾਂਡ ਹਨ, ਕਿਵੇਂ ਸਾਡੇ ਕਿਸਾਨ ਭਰਾ ਜਿਹੜੀਆਂ ਉੱਥੇ ਇਨਵੈਸਟਰ ਕੈਟੇਗਰੀ ਹੈ ਜਾਂ ਸਟਾਰਟਅਪ ਕੈਟੇਗਰੀ ਹੈ ਉਹਦੇ ਰਾਹੀਂ ਕੈਨੇਡਾ ਵਿੱਚ ਸੈਟਲ ਹੋ ਸਕਦੇ ਹਨ, ਪਰਿਵਾਰਾਂ ਸਮੇਤ ਜਾ ਕੇ ਉੱਥੇ ਵੀ ਫਾਰਮਿੰਗ ਦੇ ਖਿੱਤੇ ਦੇ ਵਿੱਚ ਆਪਣਾ ਫਿਊਚਰ ਬਣਾ ਸਕਦੇ ਹਨ। ਹੋਰ ਵੀ ਢੇਰਾਂ ਉਪਾਅ ਹਨ, ਜੌਬਸ ਹਨ, ਰਸਤੇ ਹਨ, ਲੀਗਲ ਰਸਤੇ ਹਨ ਜਿਹਦੇ ਨਾਲ ਤੁਸੀਂ ਆਪਣਾ ਕਰੀਅਰ ਕੈਨੇਡਾ ਦੇ ਵਿੱਚ ਡਿਵੈਲਪ ਕਰ ਸਕਦੇ ਹੋ। ਇਹ ਗੱਡੀ ਦਾ ਸਫ਼ਰ ਲਗਾਤਾਰ ਜਾਰੀ ਹੈ ਤੇ ਛਲਾਂਗਾ ਮਾਰਦੀ ਹੋਏ ਕੈਨੇਡਾ ਵੱਲ ਅਸੀਂ ਅੱਜ ਫਿਰ ਇਸ ਗੱਡੀ ਦੇ ਜਿਹੜੇ ਇੰਜਨ ਹਨ ਲੀਡਰਸ ਗਰੁੱਪ ਤੋਂ ਉਹਨਾਂ ਦੇ COO ਮਿਸਟਰ ਜੈਕ ਗਰੇਵਾਲ ਜੀ ਅਤੇ ਡੇਵ ਸਟੀਡ ਜੀ, ਦੋਹਾਂ ਨੂੰ ਆਪ ਜੀ ਦੇ ਰੂਬਰੂ ਕਰਾਂਗੇ ਤੇ ਅੱਜ ਇਹ ਗੱਡੀ ਕਿਹੜਾ ਨਵਾਂ ਮੋੜ ਲੈਂਦੀ ਹੈ, ਕਿਹੜਾ ਸਾਨੂੰ ਨਵਾਂ ਰਸਤਾ ਦੱਸਦੀ ਹੈ, ਉਸ ਬਾਰੇ ਗੱਲ ਕਰਾਂਗੇ ਕਿ ਕਿਵੇਂ ਕੈਨੇਡਾ ਸਾਨੂੰ ਜੀ ਆਇਆਂ ਆਖਦਾ ਹੈ। ਉੱਥੇ ਆ ਕੇ ਇਨਵੈਸਟ ਕਰੋ, ਉੱਥੇ ਆ ਕੇ ਕਾਰੋਬਾਰ ਕਰੋ, ਉੱਥੇ ਆ ਕੇ ਫਾਰਮਿੰਗ ਕਰੋ, ਉੱਥੇ ਆ ਕੇ ਕਿਸੇ ਵੀ ਤਰ੍ਹਾਂ ਦਾ ਅਗਰ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ, ਜੌਬ ਕਰਨਾ ਚਾਹੁੰਦੇ ਹੋ ਤੇ ਕਿਹੜੇ ਢੰਗ ਹਨ ਤੇ ਕਿਹੜੀਆਂ ਫਾਰਮੈਲਿਟੀਜ਼ ਹਨ ਸਾਨੂੰ ਕੰਪਲੀਟ ਕਰਕੇ ਅਸੀਂ ਉੱਥੇ ਸੈਟਲ ਹੋ ਸਕਦੇ ਹਾਂ ਅਤੇ ਆਪਣਾ ਭਵਿੱਖ ਬਣਾ ਸਕਦੇ ਹਾਂ। ਜੀ ਆਇਆਂ ਨੂੰ ਸ੍ਰੀ ਜੈਕ ਗਰੇਵਾਲ ਜੀ ਅਤੇ ਡੇਵ ਸਟੀਡ ਜੀ। ਮੈਂ ਹਾਂ ਹਰਪ੍ਰੀਤ ਸਿੰਘ ਦਰਦੀ ਤੇ ਤੁਸੀਂ ਵੇਖ ਰਹੇ ਹੋ ਦੇਸ਼ ਪ੍ਰਦੇਸ਼ ਲਾਈਵ ਚੜ੍ਹਦੀਕਲਾ ਟਾਈਮ TV ਤੇ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਥੈਂਕ ਯੂ ਵੈਰੀ ਮਚ ਅਗੇਨ ਫॉर ਲੈਟਿੰਗ ਅਸ ਹੇਅਰ। ਜੈਕ ਜੀ, ਗੱਲ ਤੁਹਾਡੇ ਤੋਂ ਹੀ ਅੱਜ ਸ਼ੁਰੂ ਕਰਦੇ ਹਾਂ। ਮੈਨੂੰ ਇਹ ਦੱਸੋ ਕਿ ਇਨਵੈਸਟਮੈਂਟ ਕੈਟੇਗਰੀ ਅਤੇ ਸਟਾਰਟਅਪ ਵੀਜ਼ਾ ਦੇ ਵਿੱਚ ਕੀ ਫਰਕ ਹੈ ਕੈਨੇਡਾ ਦੇ? ਜੀ ਇਨਵੈਸਟਮੈਂਟ ਕੈਟੇਗਰੀ ਜਿਹੜੀ ਹੈਗੀ ਆ, ਦੋਨੇ ਹੀ ਐਕਚੁਅਲੀ ਫੈਡਰਲ ਇਮੀਗ੍ਰੇਸ਼ਨ ਦੇ ਪ੍ਰੋਗਰਾਮਸ ਹੈਗੇ ਆ। ਪਹਿਲੀ ਗੱਲ ਤਾਂ ਇਹ, ਦੂਜੀ ਇਨਵੈਸਟਮੈਂਟ ਕੈਟੇਗਰੀ ਜਿਹੜੀ ਹੁੰਦੀ ਆ ਉਹ ਤੁਸੀਂ ਇੱਕ ਇਮੀਗ੍ਰੇਸ਼ਨ ਦਾ ਸਿੱਧਾ ਜਿਹਾ ਹੈਗਾ, ਜੇ ਤੁਹਾਡੇ ਕੋਲ $5 ਲੱਖ ਦੀ ਨੈਟਵਰਕ ਸਟੇਟਮੈਂਟ ਹੈਗੀ ਆ ਤੇ ਨੈਟਵਰਕ ਬਿਜ਼ਨਸ ਹੈਗਾ, ਤੁਸੀਂ ਸਿੱਧਾ ਕਿਸੇ ਵੀ ਪ੍ਰੋਵਿੰਸ ਦੇ ਅੰਦਰ ਇਨਵੈਸਟ ਕਰ ਸਕਦੇ ਹੋ। ਤੇ ਸਟਾਰਟਅਪ ਬਿਜ਼ਨਸ ਵੀ ਇਹ ਹੈਗਾ, ਉਹ 'ਚ 2 ਟਾਇਰ ਸਿਸਟਮ ਹੈਗੇ ਆ। ਇੱਕ ਹੈਗਾ ਇਹਨਾਂ ਦੀ 3 ਆਰਗੇਨਾਈਜੇਸ਼ਨ ਬੋਡੀਜ਼ ਹੈਗੀਆਂ ਨੇ, ਉਹਨਾਂ ਤੋਂ ਥੋੜਾ ਲੈਟਰ ਆਫ ਸਪੋਰਟ ਲੈਣਾ ਪੈਂਦਾ ਹੈ। ਵੰਸ ਯੂ ਗੈਟ ਅ ਲੈਟਰ ਆਫ ਸਪੋਰਟ ਆਫ ਦਾ ਬਿਜ਼ਨਸ ਪਲਾਨ ਵਗੈਰਾ ਦੇ ਕੇ ਸੇਮ ਇਨਵੈਸਟਮੈਂਟ ਕੈਟੇਗਰੀ ਵਾਂਗੂ ਇਹ ਤੁਹਾਨੂੰ ਟ੍ਰੀਟ ਕਰਕੇ ਤੁਹਾਨੂੰ ਦੇ ਅੰਦਰ ਐਲੀਜੀਬਲ ਕਰਦੇ ਆ। ਸੋ ਇਨਵੈਸਟਮੈਂਟ ਕੈਟੇਗਰੀ ਦੇ ਅੰਦਰ 5 ਲੱਖ ਦੀ ਨੈਟਵਰਕ ਚਾਹੀਦੀ ਹੈ, ਕਿਸੇ ਵੀ ਪ੍ਰੋਵਿੰਸ ਇਨਵੈਸਟ ਕਰ ਸਕਦੇ ਹੋ ਬਿਜ਼ਨਸ ਪਲਾਨ ਦੇ ਅੰਦਰ। ਸਟਾਰਟਅਪ ਬਿਜ਼ਨਸ ਵੀਜ਼ਾ ਦੇ ਅੰਦਰ ਇਹਨਾਂ ਦੇ ਡੈਜ਼ਿਗਨੇਟਿਡ 10-15 ਜਾਣੇ ਹੈਗੇ ਜਿਨ੍ਹਾਂ ਤੋਂ ਲੈਟਰ ਆਫ ਸਪੋਰਟ ਲੈਣਾ ਪਹਿਲਾਂ ਜ਼ਰੂਰੀ ਆ। ਜਦੋਂ ਉਹ ਲੈਟਰ ਆਫ ਸਪੋਰਟ ਦੇ ਦੇਣਗੇ ਫਿਰ ਤੁਸੀਂ ਇਨਵੈਸਟਮੈਂਟ ਕੈਟੇਗਰੀ ਤੇ ਅਪਲਾਈ ਕਰ ਸਕਦੇ ਹੋ। ਬੇਸਿਕਲੀ ਸਟਾਰਟਅਪ ਵੀਜ਼ਾ ਉਹ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਹੇਠ ਚੱਲਦਾ ਹੈ ਤੇ ਇਨਵੈਸਟਰ ਕੈਟੇਗਰੀ ਫੈਡਰਲ ਦੇ ਹੇਠ ਚੱਲਦੀ ਹੈ। ਨਹੀਂ, ਸਟਾਰਟਅਪ ਬਿਜ਼ਨਸ ਵੀਜ਼ਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਅੰਦਰ ਨਹੀਂ। ਸਟਾਰਟਅਪ ਬਿਜ਼ਨਸ ਵੀਜ਼ਾ 10 ਇਨਕਿਊਬੇਟਰ ਆਰਗੇਨਾਈਜੇਸ਼ਨ ਦੇ ਹੇਠ ਚੱਲਦਾ ਆ, ਜਿਨ੍ਹਾਂ ਦੇ ਥਰੂ ਤੁਹਾਨੂੰ ਲੈਟਰ ਆਫ ਸਪੋਰਟ ਪਹਿਲਾਂ ਲੈਣਾ ਪੈਂਦਾ ਆ।
ਸੋ ਤੁਸੀਂ ਉਹ ਆਰਗੇਨਾਈਜੇਸ਼ਨਸ ਨੂੰ ਅਪਲਾਈ ਕਰਦੇ ਹੋ, ਉਹਨਾਂ ਤੋਂ ਲੈਟਰ ਆਫ ਸਪੋਰਟ ਲੈਂਦੇ ਹੋ। ਜਦੋਂ ਲੈਟਰ ਆਫ ਸਪੋਰਟ ਮਿਲ ਜਾਂਦਾ ਆ, ਫਿਰ ਤੁਸੀਂ ਇਮੀਗ੍ਰੇਸ਼ਨ ਅਪਲਾਈ ਕਰਦੇ ਹੋ। ਜਿਹੜਾ ਇਨਵੈਸਟਰ ਕੈਟਾਗਰੀ ਦੇ ਅੰਦਰ ਹੁੰਦਾ, ਤੁਸੀਂ ਸਿੱਧਾ $5 ਲੱਖ ਦੇ ਨੈਟਵਰਕ ਦਿਖਾ ਕੇ ਤੁਸੀਂ ਬਿਜ਼ਨਸ ਪਲਾਨ ਬਣਾ ਕੇ ਇਮੀਗ੍ਰੇਸ਼ਨ ਦੇ ਅੰਦਰ ਅਪਲਾਈ ਕਰਦੇ ਹੋ। ਸਟਾਰਟਅਪ ਬਿਜ਼ਨਸ ਵੀਜ਼ਾ ਦਾ ਥੋੜਾ ਜਿਹਾ ਜ਼ਿਆਦਾ ਫਾਇਦਾ ਇਹ ਹੈ ਕਿ ਤੁਹਾਨੂੰ ਸ਼ੋਰ ਸ਼ਾਰਟ ਤੁਹਾਡੇ ਆਨਸਰ ਛੇਤੀ ਮਿਲ ਜਾਂਦੇ ਆ। ਕਿਉਂਕਿ ਤੁਹਾਡੇ ਕੋਲ ਇੱਕ ਬਿਜ਼ਨਸ ਪਲਾਨ ਹੁੰਦਾ ਆ, ਇੱਕ ਕੰਪਨੀ ਕੈਨੇਡੀਅਨ ਕੰਪਨੀ ਇਨਕਿਊਬੇਟਰ ਦਾ ਸਪੋਰਟ ਹੁੰਦਾ ਆ। ਇਨਵੈਸਟਰ ਕੈਟਾਗਰੀ ਦੇ ਅੰਦਰ ਤੁਹਾਡੇ ਕੋਲ ਸਿਰਫ ਇੱਕ ਜੀ ਬਿਜ਼ਨਸ ਪਲਾਨ ਹੁੰਦਾ ਆ ਤੇ ਤੁਹਾਡੇ ਕੋਲ ਕੋਈ ਸਪੋਰਟ ਨਹੀਂ ਹੁੰਦਾ। ਸੋ ਆਹ ਫਰਕ ਆ। ਬੇਸਿਕਲੀ ਇਨਵੈਸਟਰ ਕੈਟਾਗਰੀ ਤੇ ਸਟਾਰਟਅਪ ਕੈਟਾਗਰੀ 'ਚ ਕਿੰਨਾ ਜਿਹੜਾ ਸਮਾਂ ਹੈ ਉਹ ਲੱਗਦਾ ਹੈ, ਇਹਨਾਂ 'ਚੋਂ ਜਲਦੀ ਕਿਹੜਾ ਹੁੰਦਾ? ਕਿਉਂਕਿ ਤੁਸੀਂ ਦੱਸਿਆ ਵੀ ਸਟਾਰਟਅਪ ਦੇ ਵਿੱਚ 3 ਤਰ੍ਹਾਂ ਦੇ ਤੁਹਾਨੂੰ ਸਪੋਰਟ ਲੈਟਰਸ ਚਾਹੀਦੇ ਆ, ਤੇ ਇਨਵੈਸਟਮੈਂਟ 'ਚ ਡਾਇਰੈਕਟਲੀ ਤੁਸੀਂ ਬਿਜ਼ਨਸ ਪਲਾਨ ਲੈ ਕੇ ਤੇ ਅੱਗੇ ਵੱਧ ਸਕਦੇ ਹੋ। ਹਾਂਜੀ, ਸਟਾਰਟਅਪ ਬਿਜ਼ਨਸ ਵੀਜ਼ਾ ਦੇ ਅੰਦਰ 3 ਲੈਟਰ ਆਫ ਸਪੋਰਟ ਨਹੀਂ, 3 ਇੰਡੀਵਿਜੂਅਲ ਆਰਗੇਨਾਈਜੇਸ਼ਨਸ ਹੈਗੀਆਂ ਨੇ ਜਿਹੜੇ ਕਿ ਤੁਹਾਨੂੰ ਲੈਟਰ ਆਫ ਸਪੋਰਟ ਦੇ ਸਕਦੀ ਹੈ। ਇੱਕ ਹੀ ਲੈਟਰ ਆਫ ਸਪੋਰਟ ਚਾਹੀਦਾ ਹੁੰਦਾ ਕਿਸੇ ਵੀ ਆਰਗੇਨਾਈਜੇਸ਼ਨ ਤੋਂ। ਜੀ ਪ੍ਰੋਸੈਸਿੰਗ ਟਾਈਮ ਸਟਾਰਟਅਪ ਬਿਜ਼ਨਸ ਵੀਜ਼ਾ ਦਾ ਜ਼ਿਆਦਾ ਆ, ਕਿਉਂਕਿ ਬਹੁਤ ਹੀ ਘੱਟ ਐਪਲੀਕੇਸ਼ਨਾਂ ਉਹਦੇ ਥਰੂ ਜਾਂਦੀਆਂ ਨੇ, ਕਿਉਂਕਿ ਹਰ ਇੱਕ ਬੰਦੇ ਨੂੰ ਲੈਟਰ ਆਫ ਸਪੋਰਟ ਨਹੀਂ ਮਿਲਦਾ। ਇਨਵੈਸਟਰ ਕੈਟਾਗਰੀ ਦੇ ਅੰਦਰ ਕੀ ਹੁੰਦਾ ਆ, ਬੰਦਿਆਂ ਕੋਲ ਫਾਈਨੈਂਸ਼ੀਅਲ ਸਟੇਟਮੈਂਟਸ ਹੁੰਦੀਆਂ ਨੇ ਤੇ ਉਹ ਆਰਾਮ ਨਾਲ ਜਾ ਕੇ ਆਪਦਾ ਅਪਲਾਈ ਕਰ ਦਿੰਦੇ ਆ, ਤੇ ਉਹਦਾ ਪ੍ਰੋਸੈਸਿੰਗ ਟਾਈਮ ਜ਼ਿਆਦਾ ਹੁੰਦਾ। ਲੇਕਿਨ ਜ਼ਿਕਰਯੋਗ ਗੱਲ ਇਹ ਹੈ ਕਿ ਪ੍ਰੋਸੈਸਿੰਗ ਟਾਈਮ ਹਰ ਕੰਟਰੀ ਦਾ ਅੱਡ ਆ, ਡਿਪੈਂਡ ਕਰਦਾ ਉਸ ਸੈਂਟਰ ਦੇ ਅੰਦਰ ਕਿੰਨੀਆਂ ਐਪਲੀਕੇਸ਼ਨਸ ਗਈਆਂ। ਹੁਣ ਜੇ ਅਗਰ ਆਪਾਂ UAE ਦੁਬਈ ਦੀ ਗੱਲ ਕਰੀਏ, ਉਹਨਾਂ ਦੀ ਐਮਬੇਸੀ ਜਿਹੜੀ ਹੈਗੀ ਆ ਉਹ ਲੰਡਨ ਦੇ ਅੰਦਰ ਉਹਨਾਂ ਦੀ ਐਪਲੀਕੇਸ਼ਨ ਜ਼ਿਆਦਾ ਜਾਂਦੀਆਂ ਨੇ। ਜਿਹੜੀ ਜੀ ਕੌਂਸੂਲੇਟ ਸਰਵਿਸਿਜ਼ ਹੈਗੀਆਂ ਨੇ ਉਹ UAE ਦੇ ਅੰਦਰ ਜਾਂਦੀਆਂ, ਉੱਥੇ ਪ੍ਰੋਸੈਸਿੰਗ ਟਾਈਮ ਜ਼ਿਆਦਾ ਆ। ਇੰਡੀਆ ਦੇ ਅੰਦਰ ਸਟਾਰਟਅਪ ਬਿਜ਼ਨਸ ਵੀਜ਼ਾ ਦਾ ਪ੍ਰੋਸੈਸਿੰਗ ਟਾਈਮ ਬਹੁਤ ਥੋੜਾ ਹੈ, ਕਿਉਂਕਿ ਹਾਰਡਲੀ 10 ਐਪਲੀਕੇਸ਼ਨਾਂ ਵੀ ਨਹੀਂ ਜਾਂਦੀਆਂ ਉੱਥੇ, ਕਿਉਂਕਿ ਬਹੁਤ ਘੱਟ ਲੋਕੀ ਕੁਆਲੀਫਾਈ ਕਰਦੇ ਆ। ਜੀ ਇਨਵੈਸਟਰ ਕੈਟਾਗਰੀ ਇੰਡੀਆ ਦੇ ਅੰਦਰ ਜ਼ਿਆਦਾ ਹੈ, ਕਿਉਂਕਿ ਜ਼ਿਆਦਾ ਐਪਲੀਕੇਸ਼ਨਾਂ ਗਈਆਂ ਨੇ ਤਾਂ ਉਹਦਾ ਪ੍ਰੋਸੈਸਿੰਗ ਟਾਈਮ ਇੰਡੀਆ ਦੇ ਅੰਦਰ ਜ਼ਿਆਦਾ ਹੈ। Mr. Dave, how Leaders Group can help the prospective investors in helping getting startup visa or investment visa? Right. Well, as Jag was indicating, each jurisdiction and environment has different regulations and timelines and things like that. However, having lived here, my entire life, and then Jag's been here the better part of his life as well in Calgary. We've had the opportunity to work in this environment for the entire time we've been here, and we've developed networks and people that we know that provide opportunities to people that, if they're looking for individual circumstances in which to invest, whether it's in a specific business or a particular type of industry, then we have connections to those places. And then our companies also work alongside with some of those people that do also provide opportunities. And so inside of those specific sectors and areas, there are rules and regulations on top of the government rules and regulations, which either allow for or limit certain types of investment. And so some of the things that we can do and help people with is to determine those areas that they're interested in and have experience in, and then cater their specific needs from an investment perspective or from a startup visa type investment, so that they can seek those opportunities that will lend the most success to them and their families and their investments. And so really our mission in a lot of ways is to sort of be that assistance or conduit to opportunity here and investment. So I think, to answer your question, that's probably the best way that we can help people in that space, and to find ways to sort of optimize their application process and startup visa sort of inquiries. Okay, and there is another question. Can a foreign national sitting in his own country invest in Canada, and how investments can also be helpful in getting immigration?
Well, I think initially the short answer to that question is yes. A foreign national can invest in almost anything across the globe. Obviously, there are certain limitations with respect to specific things in certain jurisdictions that that maybe prevent people from either owning something in particular, or maybe they have to participate with another entity in that country. But there's no question that an investor can invest from their home country, and they may not be seeking a visa or a permanent residency in another country. It may just be an opportunity to invest in that country with a stable track record and opportunities that they really appreciate and like. So I think that's maybe the answer to the first part of that question. And then maybe Jag, I don't know if you wanted to respond to the additional part. In both the categories, Mr. Dave, how much bands in English proficiency are needed? I mean, I know that between 4.5 and 5 is the general guideline, but go ahead, Jag, if you'd like to speak to that. Yeah, what I was saying it is, Dave, basically, Harpreet, in any migration, you should have a basic communication level of English. That's spoken all over the world. So basic communication level is between 4.5 to 5 band. So English level should be that way that you should be able to function without anybody's help. Mainly So 4.5 ਤੋਂ 5 ਬੈਂਡ ਹੋਣੇ ਜ਼ਰੂਰੀ ਨੇ। 4.5 ਤੋਂ 5 ਬੈਂਡ ਹੋਣੇ ਜ਼ਰੂਰੀ ਹੈ। 5 ਇਹਦੇ ਬੈਂਡ ਖਾਸ ਪੁਆਇੰਟਸ ਨਹੀਂ ਮਿਲਦੇ। ਹਾਂ, ਤੇ ਜਿਹੜਾ ਪਿਛਲਾ ਕੁਐਸਚਨ ਸੀਗਾ ਕਿ ਉਹਦੇ ਪਰਿਵਾਰ ਨਾਲ ਆ ਸਕਦੇ ਆ। ਯੈਸ, ਹੁਣ ਅਗਰ ਇੱਕ ਹਸਬੈਂਡ ਵਾਈਫ ਦੋਨੇ ਐਕਟਿਵਲੀ ਮੈਂਬਰ ਆ ਕੰਪਨੀ ਦੇ ਅੰਦਰ, ਦੋਨੇ ਸ਼ੇਅਰ ਹੋਲਡਰ ਆ, ਜਾਂ ਇੱਕ ਸ਼ੇਅਰ ਹੋਲਡਰ ਆ, ਦੂਜਾ ਡਾਇਰੈਕਟਰ ਆ, ਜਾਂ ਦੂਜਾ ਮਾਰਕੀਟਿੰਗ ਮੈਨੇਜਰ ਆ। ਸੋ ਹੁਣ ਮਾਰਕੀਟਿੰਗ ਮੈਨੇਜਰ ਦਾ ਸ਼ੇਅਰ ਹੋਲਡਰ ਦੇ ਨਾਲ ਜਾ ਕੇ डिसाइड करना कि मार्केटिंग उत्थे आपां किवें स्ट्रैटेजाइज करिए, किवें मार्केट पॉलिसीज बनाइए, तो जरूर उन्होंने वर्क परमिट नाल अप्लाई करना चाहिए, क्योंकि वो एक हिस्सा ने कंपनी की प्रोग्रेस के अंदर। हाँ, जे अगर आप फैमिली तारक से देखिए कि अगर एक शेयर होल्डर की अपनी फैमिली में लैके आ सकता, चाहे वो वाइफ हाउस वाइफ हो, यस वो लैके आ सकता एज ए डिपेंडेंट के अंदर कि हाँ ठीक है मैं उत्थे जाना आ ते मेरे बच्चे आ, मैं नहीं रहना, क्योंकि हर एक सिचुएशन सिनेरियोज अड होंगे। अप्लाई तुसी जरूर कर सकते हो। वीज़ा देना नहीं देना वो इमीग्रेशन के उत्ते है कि वो देखता है कि तुहानूं किन्नी की जरूरत है। जी, ਤੁਸੀਂ ਵੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ। ਅਸੀਂ ਗੱਲਾਂ ਕਰ ਰਹੇ ਹਾਂ ਕੈਨੇਡਾ ਦੇ ਵਿੱਚ ਕਿਵੇਂ ਇਨਵੈਸਟਰ ਕੈਟੇਗਰੀ ਰਾਹੀਂ ਜਾਂ ਸਟਾਰਟਅਪ ਪ੍ਰੋਗਰਾਮ ਰਾਹੀਂ ਇੱਕ ਬਿਜ਼ਨਸਮੈਨ ਬਿਨਾਂ ਕਿਸੇ ਏਜ ਲਿਮਿਟ ਤੋਂ ਆਪਣੇ ਐਕਸਪੀਰੀਅੰਸ ਦੇ ਨਾਲ ਇੱਕ ਬਿਜ਼ਨਸ ਪਲਾਨ ਬਣਾ ਕੇ ਲੀਡਰਸ ਗਰੁੱਪ ਆਫ ਕੰਪਨੀਆਂ ਜਿਨ੍ਹਾਂ ਦੇ ਨਾਲ ਅਸੀਂ ਇਹ ਗੱਲਬਾਤ ਕਰ ਰਹੇ ਹਾਂ ਉਹਨਾਂ ਦੀ ਹੈਲਪ ਲੈ ਕੇ ਸੈਟਲ ਹੋ ਸਕਦਾ, ਆਪਣਾ ਕਾਰੋਬਾਰ ਉੱਥੇ ਸ਼ੁਰੂ ਕਰ ਸਕਦਾ ਹੈ ਜਾਂ ਆਪਣੀ ਇਨਵੈਸਟਮੈਂਟਸ ਉੱਤੇ ਰਿਟਰਨਸ ਲੈ ਸਕਦਾ ਹੈ। ਇਹ ਗੱਲਬਾਤ ਜਾਰੀ ਰਹੇਗੀ ਅਤੇ ਹੁਣ ਸਮਾਂ ਹੋ ਚਲਿਆ ਇੱਕ ਬ੍ਰੇਕ ਦਾ, ਪਰ ਬ੍ਰੇਕ ਤੋਂ ਬਾਅਦ ਚੋਂ ਅਸੀਂ ਜਿਹੜਾ ਅਗਲੇ ਸੈਗਮੈਂਟ ਦੇ ਵਿੱਚ ਖਾਸ ਗੱਲਬਾਤ ਕਰਾਂਗੇ ਇਸੇ ਹੀ ਇਨਵੈਸਟਮੈਂਟ ਕੈਟੇਗਰੀ ਜਾਂ ਸਟਾਰਟਅਪ ਕੈਟੇਗਰੀ ਦੇ ਰਾਹੀਂ ਸਾਡੇ ਕਿਸਾਨ ਭਰਾ, ਸਾਡੇ ਫਾਰਮਰ ਭਰਾ ਕਿਵੇਂ ਫਾਇਦਾ ਉਠਾ ਸਕਦੇ ਹਨ, ਕਿਵੇਂ ਲਾਭ ਲੈ ਸਕਦੇ ਹਨ ਅਤੇ ਆਪਣੀ ਸੈਟਲਮੈਂਟ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਕੈਨੇਡਾ ਵਿਖੇ ਕਰ ਸਕਦੇ ਹਨ। ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ब्रेक तो बाद चों एक बार फिर तो निगा स्वागत है प्रोग्राम देश परदेश लाइव दे विच। मैं हाँ हरप्रीत सिंह दर्दी ते असी गलबात जारी रखते हाँ
ਮਿਸਟਰ ਡੇਵ ਸਟੀਡ ਦੇ ਨਾਲ ਅਤੇ ਜੈਕ ਗਰੇਵਾਲ ਜੀ ਨਾਲ ਲੀਡਰਸ ਗਰੁੱਪ ਕੈਲਗਰੀ ਤੋਂ, ਜਿਹੜੇ ਸਾਨੂੰ ਰਸਤੇ ਦੱਸ ਰਹੇ ਸਨ ਕੈਨੇਡਾ ਦੇ ਵਿੱਚ ਇਨਵੈਸਟ ਕਰਕੇ ਅਸੀਂ ਕਿਵੇਂ ਉੱਥੇ ਸੈਟਲਮੈਂਟ ਲੈ ਸਕਦੇ ਹਨ। ਕੈਨੇਡਾ ਗੌਰਮੈਂਟ ਦੇ 2 ਪ੍ਰੋਗਰਾਮ ਹਨ, ਸਟਾਰਟਅਪ ਵੀਜ਼ਾ ਐਂਡ ਇਨਵੈਸਟਮੈਂਟ ਕੈਟੇਗਰੀ, ਅਤੇ ਉਹਦੇ ਵਿੱਚ ਪਹਿਲੇ ਭਾਗ ਦੌਰਾਨ ਇਸ ਪ੍ਰੋਗਰਾਮ ਦੇ ਵਿਸਥਾਰ ਸਹਿਤ ਸਾਨੂੰ ਜਾਣਕਾਰੀ ਮਿਲੀ ਹੈ ਕਿ ਦੋਨਾਂ 'ਚ ਕੀ ਫ਼ਰਕ ਹੈ, ਕਿਵੇਂ ਅਸੀਂ ਇਨਵੈਸਟਮੈਂਟ ਕਰ ਸਕਦੇ ਹਾਂ ਅਤੇ ਵੱਧ ਤੋਂ ਵੱਧ ਲਾਭ ਉਠਾ ਸਕਦੇ ਹਾਂ ਲੀਡਰਸ ਗਰੁੱਪ ਦੀਆਂ ਸਰਵਿਸਿਜ਼ ਦਾ। ਜੈਕ ਜੀ, ਮੇਰਾ ਅਗਲਾ ਸਵਾਲ ਇਸੇ ਦੇ ਨਾਲ ਹੈ। ਫਿਰ ਅਸੀਂ ਜਿਵੇਂ ਪਹਿਲੇ ਕਿਹਾ ਸੀ ਵੀ ਕਿਸਾਨ ਭਰਾ ਕਿਵੇਂ ਆਪ ਜੀ ਦੀਆਂ ਸਰਵਿਸਿਜ਼ ਦਾ ਲਾਭ ਉਠਾ ਸਕਦੇ ਹਨ, ਉਸ ਉੱਤੇ ਗੱਲ ਕਰਾਂਗੇ। ਮੇਰੇ ਜ਼ਿਹਨ 'ਚ ਇੱਕ ਸਵਾਲ ਆਇਆ ਹੈ ਵੀ ਇਨਵੈਸਟ ਕੈਟੇਗਰੀ ਦੇ ਵਿੱਚ ਜਾਂ ਫਿਰ ਸਟਾਰਟਅਪ ਪ੍ਰੋਗਰਾਮ ਦੇ ਵਿੱਚ ਜਿਹੜਾ ਐਪਲੀਕੈਂਟ ਅਪਲਾਈ ਕਰਦਾ ਹੈ ਉਹਦਾ ਬਿਜ਼ਨਸ ਪਲਾਨ ਵੀ ਅਪਰੂਵ ਹੋ ਜਾਂਦਾ ਹੈ, ਉਹਨੂੰ ਵਰਕ ਪਰਮਿਟ ਜਾਂ ਪਰਮਾਨੈਂਟ ਰੈਜ਼ੀਡੈਂਸੀ ਵੀ ਮਿਲ ਜਾਂਦੀ ਹੈ, ਅਤੇ ਉਹ ਉੱਥੇ ਪਹੁੰਚ ਕੇ ਅਗਰ ਉਹਦਾ ਮਾਈਂਡ ਚੇਂਜ ਹੋ ਜਾਏ ਵੀ ਉਹ ਬਿਜ਼ਨਸ ਨਹੀਂ ਕਰ ਸਕਦਾ ਜਾਂ ਜਿਸ ਬਿਜ਼ਨਸ ਦੇ ਵਿੱਚ ਉਹਨੇ ਇਨਵੈਸਟਮੈਂਟ ਕੀਤੀ ਸੀ, ਜਿਹੜਾ ਬਿਜ਼ਨਸ ਪਲਾਨ ਅਪਰੂਵ ਹੋਇਆ ਸੀ, ਉਸ ਤੋਂ ਨਹੀਂ ਹੋ ਰਿਹਾ, ਕਿਸੇ ਢੰਗ ਨਾਲ ਵੀ ਉਹਦਾ ਮਾਈਂਡ ਚੇਂਜ ਹੁੰਦਾ ਹੈ ਜਾਂ ਪ੍ਰੋਗਰਾਮ ਕੈਂਸਲ ਹੁੰਦਾ ਹੈ, ਫਿਰ ਕੀ ਐਕਸ਼ਨ ਹੈ ਜਾਂ ਫਿਰ ਕੀ ਉਹ ਪਲਾਨ ਜਾਂ ਉਹ ਆਪਣਾ ਫਿਊਚਰ ਕਿਵੇਂ ਸੈੱਟ ਕਰ ਸਕਦਾ? ਜੀ very important question actually। ਜੇ ਅਗਰ ਆਪਾਂ ਦੇਖੀਏ ਕਿ ਅਗਰ ਇੱਕ ਬੰਦੇ ਨੇ ਇੱਕ ਪਲਾਨ ਕੀਤਾ ਜਿਹੜਾ ਕਿ ਆਪ ਰੋਜ਼ਮਰਰਾ ਦੀ ਜ਼ਿੰਦਗੀ 'ਚ ਕਰਦੇ ਆ, ਤੇ ਆਪਾਂ ਕੁਝ ਪਲਾਨ ਕੀਤਾ ਤੇ ਆਪਾਂ ਨੂੰ ਲੱਗਦਾ ਕਿ ਓਕੇ ਠੀਕ ਆ, ਅੱਜ ਕੱਲ੍ਹ ਦੀ ਸਿਚੁਏਸ਼ਨ ਕੋਵਿਡ ਆ ਗਿਆ, ਕੁਝ ਹੋਰ, ਉਸ ਹਿਸਾਬ ਨਾਲ ਬਿਜ਼ਨਸ ਪਲਾਨ ਇਫੈਕਟਿਵ ਨਹੀਂ ਹੈਗਾ, ਤੇ ਕੋਈ ਹਾਰਡ ਐਂਡ ਫਾਸਟ ਰੂਲ ਨਹੀਂਗਾ ਕਿ ਤੁਸੀਂ ਇੱਥੇ ਇਹਨੂੰ ਫੋਲੋ ਕਰੋ। ਕੈਨੇਡਾ ਇਮੀਗ੍ਰੇਸ਼ਨ ਦੀ ਇਹੀ ਬਹੁਤ ਚੰਗੀ ਗੱਲ ਆ, ਉਹ ਕਹਿੰਦੇ ਆ ਕਿ ਜਿਸ ਟਾਈਮ ਤੁਸੀਂ ਸਾਨੂੰ ਬਿਜ਼ਨਸ ਪਲਾਨ ਦਿੱਤਾ, ਅਸੀਂ ਉਸ ਬੇਸਿਸ ਤੇ ਤੁਹਾਡਾ ਡਿਸੀਜਨ ਲਿਆ ਹੈ। ਹੁਣ ਇਹ ਆ ਕਿ ਅਗਰ ਤੁਹਾਨੂੰ ਲੱਗਦਾ ਆ ਕਿ ਤੋਂ ਕੁਛ ਮਾਰਜਿਨ ਆਫ ਐਰਰਸ ਹੋ ਗਿਆ ਬਿਜ਼ਨਸ ਦੇ ਅੰਦਰ ਹੋ ਗਏ ਆ, ਜਾਂ ਆਪਣੇ ਤੋਂ ਕੁਛ ਮਾਰਕੀਟਿੰਗ ਮੈਨੇਜਰ ਨੇ ਕੁਝ ਐਰਰਸ ਕੀਤੇ ਆ ਜਿਹਦੇ ਨਾਲ ਸਾਡੀ ਸਟ੍ਰੈਟਜੀਜ਼ ਗਲਤ ਬਣ ਗਈਆਂ ਨੇ, ਸਾਨੂੰ ਬਿਜ਼ਨਸ ਮਾਡਲ ਚੇਂਜ ਕਰਨਾ ਪੈਣਾ, ਜਾਂ ਸਾਨੂੰ ਕਿਸੇ ਤਰੀਕੇ ਨਾਲ ਬਿਜ਼ਨਸ ਇੰਡਸਟਰੀ ਚੇਂਜ ਕਰਨੀ ਪੈਣੀ ਆ, ਜਾਂ ਸਾਨੂੰ ਸ਼ਾਇਦ ਹਜੇ ਬਿਜ਼ਨਸ ਨਹੀਂ ਕਰਨਾ ਸੀ, ਵੇਟ ਕਰਨਾ ਹੈ ਸਾਲ 2 ਸਾਲ ਹੋਰ, ਤੇ ਉਹ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਉਹਦੇ ਅੰਦਰ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ ਜੀ। ਕਹਿਣ ਦਾ ਭਾਵ ਹੈ ਕਿ ਚੇਂਜ ਕਰ ਸਕਦੇ ਆ, ਕਹਿਣ ਦਾ ਭਾਵ ਹੈ ਚੇਂਜ ਕਰ ਸਕਦੇ। ਹਾਂਜੀ, ਬਹੁਤ ਹੀ ਲਾਭਦਾਇਕ ਜਵਾਬ ਹੈ ਜੀ ਵੀ ਤੁਹਾਡੀ ਇਨਵੈਸਟਮੈਂਟ ਜਿਹੜੀ ਆ ਵਿਅਰਥ ਨਹੀਂ ਜਾਏਗੀ। ਯੈਸ ਜੈਕ ਜੀ, ਹੁਣ ਮੈਂ ਆਉਣਾ ਕਿਸਾਨ ਭਰਾਵਾਂ ਵੱਲ, ਐਂਡ ਮਾਈ ਕੁਐਸਚਨ ਵਿਲ ਬੀ to Mr. Dave. You have got background with agriculture and farming. So what are the opportunities for farmers who can come from India and invest in Canada in agriculture, and what are the specific or what kind of fields in agriculture they can invest in or they can work in? Technical expertise as it relates to, like, whether it's dairy or you name it, in whatever industry in the agricultural space. And so there's a vast number of opportunities for either investment or know-how as it relates to whatever sector that experience may be in. I know of a variety of people that are always innovating and trying to develop different methods for better farming and better development and processing. And there are a number of programs that the government has implemented to offset certain of those costs, for instance. So sometimes if there's an investment in a company that's in the agricultural space,
some of those agricultural investments can be written off through certain government programs. 100% of the manufacturing equipment cost can be written off, or processing equipment cost, and so there's definitely an incentive on that basis for people in the agricultural sector or world to want to potentially invest in that space, because if it provides them greater opportunity, a larger market share, interesting developments, then I can see the benefits of those, both for the investor and for their potential business, whether they're involved in a startup visa scenario or whether they're investing in an existing corporation. Either way, there's opportunity there for people, and there's also other areas, like whether it's equine or equestrian facilities, which is basically horse facilities, and like there's in some cases not even limits on investment dollars that can be contributed in those cases, and so each and every sector of the agricultural space and world has its own unique challenges and opportunities. And so farmers, obviously, when your nose is in the dirt and you're working, sometimes you don't necessarily get the chance to look around and see other opportunities and take the time out to, I guess, improve and or sort of study technology and methods that might improve your abilities. So I do think that there are opportunities, and we love to speak with people that are interested in pursuing some of those. Thank you very much, Mr. Dave Steed and Mr. Jack Garewal. Is there anything, Mr. Jack Garewal, ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋ? ਇੱਕ ਹੀ ਗੱਲ ਕਹੂੰਗਾ ਵੀਰ ਜੀ, ਤੋਂ 30 ਸਾਲ ਪਹਿਲਾਂ ਮੈਂ ਕੈਨੇਡਾ ਆਇਆ ਸੀਗਾ, ਤੇ ਜਿਵੇਂ ਡੇਵ ਗੱਲ ਕਰ ਰਿਹਾ ਕਿ ਬਹੁਤ ਦਾ ਫਾਰਮਰਸ ਦੇ ਕੋਲ ਇੱਕੋ ਚੀਜ਼ ਹੁੰਦੀ ਆ, ਸ਼ਾਇਦ ਕਿਸੇ ਨੂੰ ਨਹੀਂ ਪਤਾ ਡੇਵ ਦੀ ਫੈਮਿਲੀ ਦੇ ਬੈਕਗਰਾਉਂਡ 9000 ਏਕੜ ਦੀ ਖੇਤੀ ਕਰਦੇ ਆ। ਸੋ ਹੈ ਤਾਂ ਫਾਰਮਰਸ ਇਹ ਵੀ, ਤੇ ਹੈ ਫਾਰਮਰਸ ਆਪਾਂ ਵੀ, ਤੇ ਜੇ ਰਲ ਕੇ ਕੰਮ ਕਰ ਲਈਏ, ਟੈਕਨੋਲੋਜੀ ਨੂੰ ਥੋੜੀ ਜਿਹੀ ਮਿਹਨਤ ਨਾਲ ਜੋੜ ਲਈਏ, ਤੇ ਪ੍ਰੋਬਲਮ ਇਹਦੇ ਚ ਕੁਛ ਨਹੀਂ ਹੋਣੀ ਚਾਹੀਦੀ। ਥੈਂਕ ਯੂ ਜੀ। ਮੈਂ ਇੱਥੇ ਆਪਣੇ ਕਿਸਾਨ ਭਰਾਵਾਂ ਨੂੰ ਅਤੇ ਵਪਾਰੀ ਭਰਾਵਾਂ ਨੂੰ ਅਸੀਂ ਅੱਜ ਬੜੇ ਹੀ ਵਿਸਥਾਰ ਸਹਿਤ ਗੱਲਬਾਤ ਕੀਤੀ, ਭਾਵੇਂ ਵਪਾਰੀ ਹੋਣ ਅਤੇ ਭਾਵੇਂ ਕਿਸਾਨ ਹੋਣ। ਤੁਸੀਂ ਕੈਨੇਡਾ ਦੇ ਵਿੱਚ ਇਨਵੈਸਟ ਕਰਕੇ ਇਨਵੈਸਟਮੈਂਟ ਕੈਟੇਗਰੀ ਜਾਂ ਸਟਾਰਟਅਪ ਕੈਟੇਗਰੀ ਦੇ ਵਿੱਚ ਜਿਵੇਂ ਵੀ ਤੁਹਾਡਾ ਬਿਜ਼ਨਸ ਪਲਾਨ ਬਣਦਾ ਹੈ, ਜਿਵੇਂ ਲੀਡਰਸ ਗਰੁੱਪ ਵਰਗੇ ਮੈਂਟਰ ਤੁਹਾਨੂੰ ਗਾਈਡ ਕਰਦੇ ਹਨ, ਅਗਰ ਤੁਸੀਂ ਉਹਨਾਂ ਦੀਆਂ ਸੇਵਾਵਾਂ ਲੈਂਦੇ ਹੋ। ਜੈਕ ਜੀ ਐਂਡ ਮਿਸਟਰ ਡੇਵ ਸਟੀਡ, ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਦੇਸ਼ ਪਰਦੇਸ ਲਾਈਵ ਚੜ੍ਹਦੀ ਕਲਾ ਦੇ ਇਸ ਮੰਚ 'ਤੇ ਜੁੜਨ ਲਈ। ਆਸ ਹੈ ਸਾਡੇ ਦਰਸ਼ਕ ਆਪ ਜੀ ਵੱਲੋਂ ਦਿੱਤੀ ਜਾਣਕਾਰੀ ਦਾ ਵੱਧ ਤੋਂ ਵੱਧ ਲਾਭ ਉਠਾਉਣਗੇ ਅਤੇ ਆਪ ਜੀ ਨੂੰ ਸੰਪਰਕ ਵੀ ਕਰਨਗੇ। ਅਗਲੇ ਹਫ਼ਤੇ ਫਿਰ ਮਿਲਦੇ ਹਾਂ ਨਵੇਂ ਵਿਸ਼ਿਆਂ ਦੇ ਨਾਲ। ਹੁਣ ਮੈਨੂੰ ਹਰਪ੍ਰੀਤ ਸਿੰਘ ਦਰਦੀ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ TV। ਸਤਿ ਸ੍ਰੀ ਅਕਾਲ।